चुके रोपड़ हेड पे। देखो गाइस कैसे हैं आप सब? इन्होंने पूछा था गाइस, इसको देखिए, ये मेरे YouTube के सब्सक्राइबर बढ़ा सकता है। बिल्कुल। अच्छा है घैंट है ना व्यू वगैरह, देखो सही। हेलो गाइस, हम पहुंच चुके हैं। हेलो गाइस, हम हेड पे पहुंच चुके हैं। आथू को साहब मैं तो सर महाराजा रणजीत सिंह ਦਾ ਰਾਜ ਜਿੱਥੇ ਰਾਜ ਸ਼ੁਰੂ ਹੁੰਦਾ था ना, मतलब ਪੰਜਾਬ ਦਾ, ਉਹ ਝੰਡਾ ਲੱਗਿਆ ਨਾ ਸਾਹਮਣੇ, ਉਹ ਝੰਡਾ ਨਿਸ਼ਾਨੀ ਲਾਈ ਵੀ ਹਾਂ ਉਹ ਵਾਲਾ। ਹਾਂ ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਨਿਸ਼ਾਨੀ ਆ ਉਹ। ਅੱਛਾ ਸਾਰਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਟਾਰਟ ਹੁੰਦਾ ਉਹ। ਠੀਕ ਹੈ। ਆਥੂ ਆ ਦੇਖੀ ਪਾਣੀ ਕਿੰਨਾ ਆਇਆ ਹੋਇਆ, ਦੇਖੋ ਆ ਦੋ ਲੰਡੂ ਮੇਰੇ ਨਾਲ। ਅੱਛਾ ਅੱਛਾ, ਸਾਡਾ ਬਹੁਤ ਵਧੀਆ ਮੂਡ ਸੀ, ਇਹ ਬੰਦੇ ਨੇ ਖਰਾਬ ਕਰਤਾ। ਇਹਦੇ ਚਾਟੇ ਪੈਣੇ ਜੀ ਉਰੇ। ਇਹ ਵਿਊ ਘੈਂਟ ਆਉਂਦਾ ਉਹਦੇ ਯਾਰ। ਆ ਦੇਖੋ ਬਾਈ, ਜੇ ਕਿਸੇ ਨੇ ਤੈਰਨਾ ਹੋਵੇ ਨਾ, ਕਿਆ ਕਹਿੰਦੇ ਇਹਨੂੰ, ਜੇ ਕਿਸੇ ਨੇ ਬੋਟਿੰਗ ਕਰਨੀ ਹੋਵੇ, ਇਹ ਬੋਟਿੰਗ ਹੈ ਜੀ। ਆ ਵੀਡੀਓ ਲੈ ਲਈ ਮਿੱਤੇ, ਆ ਬੋਟਿੰਗ ਹੈ ਜੀ। ਆ ਬੋਟਿੰਗ ਕਰੋ ਤੁਸੀਂ। ਤੇ ਅਸੀਂ ਵੈਸੇ ਤਾਂ ਉਹ ਕਰ ਨਹੀਂ ਸਕਦੇ, ਜੈਟ ਸਕੀ ਦਿਖਾਈ ਦਿਖਾਵਾ। ਹਾਂ ਹਾਲੇ ਸਾਡਾ ਹੈ ਨਹੀਂ ਜੈਟ ਸਕੀ ਕਰਨ ਵਾਲਾ, ਅਸੀਂ ਸਿਰਫ ਵੀਡੀਓ ਬਣਾਈ ਹੋਈ ਆ। ਦੇਖੋ ਆਹ ਚੀਜ਼ ਚੱਲਦੀ ਉਰੇ, ਦੇਖੋ। ਇਹ ਇਹਨੂੰ ਦੇਖ ਕੇ ਅੱਜ ਲੈ ਕੇ ਨਹੀਂ ਆਏ ਕਹਿੰਦੇ। ਇਹਨੂੰ ਦੇਖ ਕੇ ਲੈ ਕੇ ਨਹੀਂ ਆਏ ਕਹਿੰਦੇ। ਇਹ ਟਟੈਨਿਕ ਦਾ ਉਹ ਇਹ ਮਨੂਸ ਬੰਦਾ ਹੈ ਜਿਹਦੇ ਕਰਕੇ ਡੁੱਬਿਆ ਕਹਿੰਦੇ ਟਾਈਟੈਨਿਕ ਇਹਦੇ ਕਰਕੇ ਡੁੱਬਿਆ ਦਾ। ਆ ਦੇਖੋ, ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਦੀ ਸ਼ਕਲ। ਕਮੈਂਟ 'ਚ ਉਲਟੀ ਕਰ ਦਿਓ। ਸੋਹਣੀ ਲੱਗਦੀ। ਹੱਥ ਅੱਗੇ ਰੱਖ। ਲੈ ਬਹਿ ਗਿਆ, ਬਹਿ ਗਿਆ। ਅੱਗੇ ਹੱਥ ਰੱਖ, ਅੱਗੇ ਰੱਖ। ਹਾਂ ਚੱਲ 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 ਬਲੌਗ ਵਾਸਤੇ। ਅਸੀਂ ਵਿਦਾ ਹੋ ਚੁੱਕੇ हैं ਉੱਥੇ ਤੋਂ। ਆ ਦੇਖੀਏ, ਖਾ ਪੀ ਕੇ देखिए। सॉरी गाइस, फ्लैश लाइट नहीं था, मुंह नहीं देख रहे। आ देखिए जी, चिल्ली हूँ उसी खान चले मुर्गा। आप खाओगे गाइस? अगर आप भूखड़ हो तो कमेंट में बोलो यस, नहीं तो नो। बोलो।